ਸਤਿ ਸ੍ਰੀ ਅਕਾਲ ਦੋਸਤੋ, ਜਦੋਂ ਵੀ ਪੈਟਰੋਲ ਪੰਪ ਤੇ ਪੈਟਰੋਲ ਜਾਂ ਡੀਜ਼ਲ ਪਵਾਉਣ ਲਈ ਜਾਂਦੇ ਆ ਤਾਂ ਮਨ ਦੇ ਵਿੱਚ ਇੱਕ ਸ਼ੰਕਾ ਰਹਿੰਦੀ ਹੈ ਕਿ ਜਿੰਨੇ ਪੈਸੇ ਅਸੀਂ ਦਿੱਤੇ ਆ ਪੈਟਰੋਲ ਉਨੇ ਦਾ ਪਿਆ ਜਾਂ ਘੱਟ ਪਿਆ। ਕਦੇ ਸਾਡਾ ਧਿਆਨ ਮੀਟਰ ਵੱਲ ਜਾਂਦਾ ਹੈ ਤੇ ਕਦੇ ਪੈਟਰੋਲ ਪੰਪ ਦੀ ਪਾਈਪ ਵੱਲ ਜਾਂਦਾ ਹੈ। ਅਸੀਂ ਦੇਖਦੇ ਹਾਂ ਕਿ ਕਦੇ ਉਹਨੇ ਹੈਂਡਲ ਢਿੱਲਾ ਤਾਂ ਨਹੀਂ ਛੱਡਿਆ। ਇਸ ਠੱਗੀ ਤੋਂ ਬਚਣ ਦੇ ਲਈ ਅਸੀਂ ਤੁਹਾਨੂੰ ਇੱਕ ਤਰੀਕਾ ਦੱਸ ਦਿੰਦੇ ਹਾਂ। ਕਦੇ ਵੀ ਪੈਟਰੋਲ ਜਾਂ ਡੀਜ਼ਲ ਪੂਰੇ ਪੈਸਿਆਂ ਦਾ ਨਾ ਪਾਓ। ਜਿਵੇਂ 100 ਜਾਂ 200 ਦਾ ਪਵਾਉਣ ਲਈ ਕਹਿ ਦਿੰਦੇ ਹਾਂ ਜਾਂ 1 ਲੀਟਰ ਜਾਂ 2 ਲੀਟਰ ਅਸੀਂ ਤੇਲ ਪਵਾ ਲੈਂਦੇ ਹਾਂ। ਇਸ ਪ੍ਰਕਾਰ ਨਾਲ ਕਈ ਵਾਰੀ ਮਸ਼ੀਨਾਂ ਸੈੱਟ ਕੀਤੀਆਂ ਹੁੰਦੀਆਂ ਨੇ ਤਾਂ ਆਟੋਮੈਟਿਕ ਹੀ ਤੇਲ ਘੱਟ ਪੈਂਦਾ। ਜਦੋਂ ਵੀ ਤੇਲ ਪਵਾਉਣਾ ਤਾਂ ਅਮਾਊਂਟ ਤੋਂ 10 ਜਾਂ 20 ਰੁਪਏ ਵਧਾ ਕੇ, ਜਿਵੇਂ 110, 120, 210 ਜਾਂ 220, ਇਸ ਤਰ੍ਹਾਂ ਵਧਾ ਕੇ ਤੇਲ ਪਵਾਓ। ਕਦੇ ਵੀ ਪੂਰੇ ਅਮਾਊਂਟ ਦਾ ਤੇਲ ਨਾ ਪਵਾਓ। ਇਸ ਤਰ੍ਹਾਂ ਤੁਸੀਂ ਇਸ ਠੱਗੀ ਤੋਂ ਬਚ ਸਕਦੇ ਹੋ। ਧੰਨਵਾਦ।